जिहड़ी जगह नूं देख के सामराज के खिलाफ साडी आउण वाली पीढ़ी का खून खोलना, उस खून नूं खोलण तों इह रोक रहे आ, उस खून नूं ठंडा कर रहे आ। अमर ज्योति जिन्हों देख के बलदी लाड़ देख के साडे बच्चों के सीने च लाट उगनी सी, लाट जमनी सी कि हिस्ट्री पढ़ी अंदोलन है कि किदे साका वापरिया, वो एक नुक्कर दे विच ला दित्ती गई। साडे शहीदां दी जगह सीगी जो असी इस जगह तो आके लैके जांदे सी, जिहड़ी भावना लैके जांदे सी, मोदी ने RSS ने BJP ने वो भावना इहदे चों खत्म करती। इहनूं टूरिस्ट प्लेस बणाता जदों कि टूरिस्ट प्लेस नहीं गए, ना तो दरबार साहब ही टूरिस्ट प्लेस है, ना यही टूरिस्ट प्लेस है। साडी लड़ाई ये है कि जिहड़ी इहदी असली दिख सीगी, जिहड़ी साडे अंदर भावना पैदा करती सीगी, असीं अपने देश लई कुछ करिए, असीं अपने कौम लई कुछ करिए, अपने सूबे लई कुछ करिए, शहीदां दी सानूं याद दिवाउंदी सी, साडी रूह जिहड़ी कंबदी सी कि यार इदां दे लोक साडे च पैदा होए, वह चीज़ इन्होंने खत्म कर दी। सत श्री अकाल जी, तुसीं देख रहे हो जीतवेब टीवी, मैं हाँ सुरिंदरपाल सिंह वरपाल। जल्लियांवाला बाग के नवीनीकरण तो बाद पैदा होए विवाद कारण अज इत्थे वख-वख जथेबंदियां पहुंचियां होईयां ने, जिन्हां वल्लों सख्त रोस जाहर किया जा रहा है, तो नारेबाजी की जा रही है केंद्र सरकार के खिलाफ। तो उन्हां दा दोष है कि केंद्र सरकार ने इत्थे जल्लियांवाले बाग के जिहड़े समारक ने शहीदी समारक उसके नाल छेड़छाड़ की है, शहीदों का अपमान किया है, जिस तो बाद लगातार रोस पैदा हो रहा है। तो अज वख-वख जथेबंदियां वल्लों सद्दा दिता गया सी, तां उस सद्दे दे तहत इत्थे बहुत सारे लोग पहुंचे हुए हैं, जिन्हां वल्लों नारेबाजी की जा रही है, रोस प्रदर्शन किया जा रहा है। तो तुसीं तस्वीरां देख सकते हो जल्लियांवाला बाग के बिल्कुल बाहर वार, जिथे भारी पुलिस बल भी तैनात किया गया है। तो दूसरे पासे जथेबंदियां दे आगू नुमाइंदे इत्थे पहुंचे हुए हैं, कारकुन पहुंचे हुए हैं, जिन्हां वल्लों इत्थे रोस जाहिर किया जा रहा है। उन्हां दे करके अज लगातार जिहड़े ने रोस मुजहरे बीते दिनों तो लगातार आवाज़ा उठ रही सन कि जिहड़ा नवीनीकरण किया गया है उस तो बाद जल्लियांवाला बाग के शहीदी समारक नूं ठेस पहुंची गया, जिस दे नाल जिहड़े लोग ने जिहड़े इत्थे सिजदा करन आउंदे ने उन्हां दे मनां दे विच वी भारी रोस पैदा हो रहा सी। सो तस्वीरां ने विरासती मार्ग के उपर जिथे अज वड्डी गिणती दे विच बहुत सारे जथेबंदियों के नुमाइंदे पहुंचे हुए हैं, उन्होंने वालों रोस जाहर किया जा रहा है। असी उन्होंने भी गलबात करने की कोशिश करांगे कि वो किस रोस के करके इतने पहुंचे हुए हैं, कि कुछ जिहड़ियां खामियां ने जल्लियांवाले बाग के विच जिस दे कारण उन्होंने इतने अज इस तरीके दे नाल आना पिया है। तो दूसरे पासे भारी पुलिस बल जिहड़ा है वह भी तैनात किया गया है, भारी पुलिस बल के जिहड़े ने उन्होंने वालों इतने बैरीकेडिंग लगाई गई है, ਤਾਂ ਜੋ ਇੱਥੇ ਕਿਸੇ ਵੀ ਤਰੀਕੇ ਦੀ ਜਿਹੜੀ ਘਟਨਾ ਵਾ ਉਸਨੂੰ ਰੋਕਿਆ ਜਾ ਸਕੇ। ਸੋ ਇਹ ਉਹੀ ਚੌਂਕ ਹੈ ਜੱਲਿਆਂਵਾਲਾ ਬਾਗ ਦੇ ਬਿਲਕੁਲ ਬਾਹਰ ਬਾਹਰ, ਜਿੱਥੋਂ ਕੁਝ ਹੀ ਦੂਰੀ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹਨ, ਤਾਂ ਉੱਥੇ ਸਥਿਤ ਹਨ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤੋਂ ਪਹਿਲਾਂ ਵੀ ਰੋਸ ਜਿਹੜਾ ਜ਼ਾਹਰ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ ਜਦੋਂ ਨਵੀਨੀਕਰਨ ਦਾ ਉਦਘਾਟਨ ਕੀਤਾ ਗਿਆ ਸੀ ਮਾਨਯੋਗ ਪ੍ਰਧਾਨ ਮੰਤਰੀ ਵੱਲੋਂ, ਤਾਂ ਉਸ ਦੌਰਾਨ ਵੀ ਇੱਥੇ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਰੋਸ ਜ਼ਾਹਰ ਕੀਤੇ ਗਏ ਸੀ। ਤਾਂ ਉਹਨਾਂ ਨੇ ਇੱਥੇ ਜਿਹੜੇ ਦੋਸ਼ ਲਾਏ ਸਨ ਕਿ ਕੇਂਦਰ ਸਰਕਾਰ ਨੇ ਵੱਡਾ ਲੋਕਾਂ ਦੇ ਨਾਲ ਧੋਖਾ ਕੀਤਾ ਹੈ, ਇਸ ਵਿਰਾਸਤੀ ਮਾਰਗ ਜਿਹੜੀ ਹੈ ਉਸਨੂੰ ਦਿੱਖ ਦੇ ਦਿੱਤੀ ਗਈ ਹੈ। ਹਾਲਾਂਕਿ ਇਹ ਸ਼ਹੀਦੀ ਸਮਾਰਕ ਸੀ, ਤਾਂ ਸ਼ਹੀਦਾਂ ਜਿਹਦੇ ਪਰਿਵਾਰਕ ਮੈਂਬਰ ਜਾਂ ਸ਼ਹੀਦਾਂ ਦੇ ਜਿਹੜੇ ਵਾਰਸ ਨੇ ਉਹ ਇੱਥੇ ਆ ਕੇ ਸਿਜਦਾ ਕਰਦੇ ਨੇ, ਤਾਂ ਹੁਣ ਉਹ ਭਾਵਨਾਵਾਂ ਜਿਹੜੀਆਂ ਨੇ ਉਹ ਪੈਦਾ ਨਹੀਂ ਹੁੰਦੀਆਂ, ਜਿਸ ਦੇ ਨਾਲ ਕਿ ਉਹਨਾਂ ਨੂੰ ਲੱਗੇ ਕਿ ਸਾਡੇ ਵੱਡ ਵਡੇਰੇ ਜਿਹੜੇ ਸੀ ਉਹਨਾਂ ਨੇ ਇੱਥੇ ਸ਼ਹਾਦਤਾਂ ਦਿੱਤੀਆਂ ਸਨ। ਸੋ ਤਸਵੀਰਾਂ ਨੇ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਬਾਹਰ ਵਾਰ ਵਿਰਾਸਤੀ ਮਾਰਗ ਤੋਂ, ਜਿੱਥੇ ਅੱਜ ਭਾਰੀ ਪੁਲਿਸ ਬਲ ਤੈਨਾਤ ਹੈ, ਉੱਥੇ ਹੀ ਜਥੇਬੰਦੀਆਂ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਹ ਅੱਜ ਇੱਥੇ ਕਹਿਣਾ ਚਾਹੁੰਦੇ ਨੇ, ਕੀ ਕੁਝ ਉਹਨਾਂ ਦੇ ਮਨਾਂ ਦੇ ਵਿੱਚ ਰੋਸ ਨੇ। ਅਸੀਂ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੋਸ ਜ਼ਾਹਰ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਲੋਕ ਸਾਡੇ ਨਾਲ ਨੇ, ਧਾਰੀਵਾਲ ਸਾਹਿਬ ਕੀ ਮਨ ਦੇ ਵਿੱਚ ਰੋਸ ਹੈ ਜਿਹੜਾ ਅੱਜ ਤੁਸੀਂ ਪਹੁੰਚੇ ਹੋ? ਨਹੀਂ, ਸਾਡਾ ਰੋਸ ਇਹ ਹੈ ਕਿ ਜਲਿਆਂਵਾਲਾ ਬਾਗ ਜਿਹੜਾ ਸਾਡੀ ਵਿਰਾਸਤ ਸੀਗੀ, ਸਾਡੇ ਸ਼ਹੀਦਾਂ ਦੀ ਜਗ੍ਹਾ ਸੀਗੀ, ਜੋ
ਅਸੀਂ ਇਸ ਜਗ੍ਹਾ ਤੋਂ ਆ ਕੇ ਲੈ ਕੇ ਜਾਂਦੇ ਸੀ ਜਿਹੜੀ ਭਾਵਨਾ ਲੈ ਕੇ ਜਾਂਦੇ ਸੀ ਮੋਦੀ ਨੇ ਆਰਐਸਐਸ ਨੇ ਬੀਜੇਪੀ ਨੇ ਉਹ ਭਾਵਨਾ ਇਹਦੇ ਚੋਂ ਖਤਮ ਕਰਤੀ ਇਹਨੂੰ ਟੂਰਿਸਟ ਪਲੇਸ ਬਣਾਤਾ ਜਦੋਂ ਕਿ ਟੂਰਿਸਟ ਪਲੇਸ ਨਹੀਂ ਗਏ ਨਾ ਤਾਂ ਦਰਬਾਰ ਸਾਹਿਬ ਹੀ ਟੂਰਿਸਟ ਪਲੇਸ ਹੈ ਨਾ ਇਹ ਹੀ ਟੂਰਿਸਟ ਪਲੇਸ ਹੈ ਸਾਡੀ ਲੜਾਈ ਇਹ ਹੈ ਕਿ ਜਿਹੜੀ ਇਹਦੀ ਅਸਲੀ ਦਿੱਖ ਸੀਗੀ ਜਿਹੜੀ ਸਾਡੇ ਅੰਦਰ ਭਾਵਨਾ ਪੈਦਾ ਕਰਦੀ ਸੀਗੀ ਅਸੀਂ ਆਪਣੇ ਦੇਸ਼ ਲਈ ਕੁਛ ਕਰੀਏ ਅਸੀਂ ਆਪਣੇ ਕੌਮ ਲਈ ਕੁਛ ਕਰੀਏ ਆਪਣੇ ਸੂਬੇ ਲਈ ਕੁਛ ਕਰੀਏ ਸ਼ਹੀਦਾਂ ਦੀ ਸਾਨੂੰ ਯਾਦ ਦਵਾਉਂਦੀ ਸੀ ਸਾਡੀ ਰੂਹ ਜਿਹੜੀ ਕੰਬਦੀ ਸੀਗੀ ਕਿ ਯਾਰ ਇੱਦਾਂ ਦੇ ਲੋਕ ਸਾਡੇ 'ਚ ਪੈਦਾ ਹੋਏ ਉਹ ਚੀਜ਼ ਇਹਨਾਂ ਨੇ ਖਤਮ ਕਰਤੀ ਉਹ ਇਹ ਸਾਰੀ ਸਾਜਿਸ਼ ਹੈ ਆਰਐਸਐਸ ਦੀ ਉਹਨਾਂ ਦੀ ਸਾਜਿਸ਼ ਹੈ ਕਿ ਪੰਜਾਬ ਨੂੰ ਆਰਥਿਕ ਤੌਰ 'ਤੇ ਵੀ ਪੰਜਾਬ ਨੂੰ ਸੱਭਿਅਕ ਤੌਰ 'ਤੇ ਵੀ ਪੰਜਾਬ ਦਾ ਹੈਰੀਟੇਜ ਵੀ ਸਾਰਾ ਪੰਜਾਬ ਜਿਹੜਾ ਤਬਾਹ ਕਰ ਦਿੱਤਾ ਜਾਵੇ ਹਰ ਪੱਖ ਤੋਂ ਬਟ ਅਸੀਂ ਲੋਕ ਆਮ ਆਦਮੀ ਪਾਰਟੀ ਵੱਲੋਂ ਜਿੰਨੀਆਂ ਜਥੇਬੰਦੀਆਂ ਦੂਜੀਆਂ ਲੱਗੀਆਂ ਅਸੀਂ ਸਭ ਦੇ ਨਾਲ ਹੈ ਅਸੀਂ ਉਹਨਾਂ ਚਿਰ ਤੱਕ ਇਹ ਆਵਾਜ਼ ਬੁਲੰਦ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਇਹਦੀ ਅਸਲੀ ਵਿਰਾਸਤ ਜਿਹੜੀ ਆ ਉਹ ਜਿਹੜੀ ਬਹਾਲ ਨਹੀਂ ਹੋ ਜਾਂਦੀ ਇਸ ਕਰਕੇ ਕੇਂਦਰ ਸਰਕਾਰ ਦੀ ਕੀ ਮਨਸ਼ਾ ਲੱਗਦੀ ਤੁਹਾਨੂੰ ਇਹਦੇ ਪਿੱਛੇ ਮੈਂ ਤੁਹਾਨੂੰ ਦੱਸਿਆ ਵੀ ਕੇਂਦਰ ਸਰਕਾਰ ਜਿਹੜਾ ਉਹ ਪੰਜਾਬ ਨੂੰ ਹਰ ਪੱਖ ਤੋਂ ਬਰਬਾਦ ਕਰ ਦੇਣਾ ਚਾਹੁੰਦੀ ਹਾਂ ਉਹਨਾਂ ਨੂੰ ਸਮਝਦਾ ਕਿ ਜਿਹੜਾ ਪੰਜਾਬ ਇਹੀ ਸਾਰੇ ਦੇਸ਼ ਨੂੰ ਜਾਗਰਤ ਕਰਦਾ ਜੰਗਾਂ ਵਾਸਤੇ ਹੁਣ ਵੀ ਜਿਹੜਾ ਕਿਸਾਨ ਮੂਵਮੈਂਟ ਹੈ ਉਹ ਵੀ ਪੰਜਾਬ ਦੇ ਕਿਸਾਨਾਂ ਦੇ ਵਿੱਚ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਬਹੁਤ ਵੱਡੀ ਸਾਜਿਸ਼ ਆ ਇਸ ਸਾਜਿਸ਼ ਨੂੰ ਜਿਹੜਾ ਬੇਨਕਾਬ ਕੀਤਾ ਸੋ ਇਹ ਸਨ ਕੁਲਦੀਪ ਧਾਲੀਵਾਲ ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੇ ਮਨ ਦੇ ਵਿੱਚ ਸਰੋਚ ਆ ਇਸ ਵਿਰਾਸਤੀ ਜਿਹੜੀ ਸ਼ਹੀਦੀ ਯਾਦਗਾਰ ਹੈ ਉਸ ਨੂੰ ਵਿਰਾਸਤੀ ਦਿੱਖ ਦਿੱਤੀ ਗਈ ਹੈ ਅਤੇ ਉਸ ਦੇ ਨਾਲ ਖਿਲਵਾੜ ਕੀਤਾ ਗਿਆ ਹੋਰ ਵੀ ਜਿਹੜੇ ਇੱਥੇ ਆਗੂ ਪਹੁੰਚੇ ਨੇ ਅਸੀਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੋਏ ਨੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਰ ਸਾਹਿਬ ਅੱਜ ਪਹੁੰਚੇ ਹੋ ਰੋਸ ਜਤਾਉਣ ਵਾਸਤੇ ਕੀ ਕਹਿਣਾ ਹੈ ਦੇਖੋ ਇਹ ਜਿਹੜਾ ਜਲ੍ਹਿਆਂਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਸੀਗੀ ਇਹਨੂੰ ਦਿੱਖ ਨੂੰ ਵਿਗਾੜਿਆ ਜਾ ਰਿਹਾ ਵਾ ਇਸ ਕਰਕੇ ਮੋਦੀ ਸਰਕਾਰ ਦੀ ਜਿਹੜੀ ਦਿੱਖ ਨੂੰ ਵਿਗਾੜਨ ਦੀ ਨੀਤੀ ਹੈ ਉਹਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਵਿਰੋਧ ਹੋ ਰਿਹਾ ਹੁਣ ਤੁਸੀਂ ਵੇਖੋ ਕਿ ਅੰਦਰ ਜਿੰਨਾ ਪੈਸਾ ਸ਼ੋਅ ਕੀਤਾ ਜਾ ਰਿਹਾ ਉਹ ਲੱਗਾ ਤਾਂ ਕਿਤੇ ਵੀ ਨਹੀਂ ਹੈਗਾ ਕਿਉਂਕਿ ਦੋ ਚਾਰ ਚੀਜ਼ਾਂ ਨੂੰ ਬਦਲ ਕੇ ਵਿੱਚ 5-7 ਏਸੀ ਲਾ ਕੇ ਅਤੇ ਕਹਿ ਰਹੇ ਕਿ 20-25 ਕਰੋੜ ਜਾਂ 30 ਕਰੋੜ ਰੁਪਇਆ ਲਾ ਦਿੱਤਾ ਸਿਰਫ ਇਹ ਪੈਸਾ ਲਾਇਆ ਤਾਂ ਜਾ ਰਿਹਾ ਕਿ ਦਿੱਖ ਨੂੰ ਵਿਗਾੜਿਆ ਜਾ ਸਕੇ ਇਹ ਨਹੀਂ ਹੈ ਕਿ ਇਹਨੂੰ ਕੋਈ ਜਿਹੜਾ ਵਾ ਉਹ ਸੁਧਾਰਨਾ ਚਾਹੁੰਦੇ ਆ ਜਾਂ ਸਾਂਭ ਸੰਭਾਲ ਕਰਨਾ ਚਾਹੁੰਦੇ ਆ ਕਿਉਂਕਿ ਮਗਰ ਤੁਸੀਂ ਵੇਖੋ ਕਿ ਜਿਹੜੀਆਂ ਪੁਰਾਣੀਆਂ ਜਿੱਥੇ ਗੋਲੀਆਂ ਦੇ ਨਿਸ਼ਾਨ ਆ ਉੱਥੇ ਸਭ ਪਾਣੀ ਏਸੀਆਂ ਦਾ ਲੋਕਾਂ ਦਾ ਪੈ ਰਿਹਾ ਬੁਰਾ ਹਾਲ ਲੋਕਾਂ ਦੀਆਂ ਜਿਹੜੀਆਂ ਛੱਤਾਂ ਤੋਂ ਪਾਣੀ ਅੰਦਰ ਆ ਰਿਹਾ ਉਹਦਾ ਕੋਈ ਵੀ ਸਾਂਭ ਸੰਭਾਲ ਦਾ ਜਿਹੜਾ ਵਾ ਉਹ ਹੈ ਨਹੀਂ ਤਰੀਕਾ ਇਹਨਾਂ ਦਾ ਸਿਰਫ ਜਿਹੜਾ ਵਾ ਇਹਨੂੰ ਇਹ ਦਿੱਖ ਨੂੰ ਵਿਗਾੜਨਾ ਚਾਹੁੰਦੇ ਆ ਇਹ ਸਾਡੇ ਸ਼ਹੀਦਾਂ ਦੀ ਜਿਹੜੀ ਆ ਉਹਨੂੰ ਜਿਹੜਾ ਨਿਸ਼ਾਨੀਆਂ ਵਾ ਉਹਨੂੰ ਖਤਮ ਕਰਨਾ ਚਾਹੁੰਦੇ ਆ ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਕੀ ਸੋਚ ਲੱਗਦੀ ਤੁਹਾਨੂੰ ਸਾਰੀ ਇਸ ਦੇ ਪਿੱਛੇ ਵੇਖੋ ਇਹ ਜਿਹੜੀ ਬੀਜੇਪੀ ਦੀ ਆਰਐਸਐਸ ਦੀ ਸੋਚ ਹੈ ਨਾ ਉਹਨਾਂ ਨੇ ਤੁਸੀਂ ਵੇਖੋ ਕਿ ਸ਼੍ਰੋਮਣੀ ਕਮੇਟੀ ਦੇ ਰਾਹੀਂ ਪੁਸਤਕਾਂ ਗਲਤ ਛਪਾਤੀਆਂ ਜਿਨ੍ਹਾਂ 'ਚ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ ਪਲੱਸ ਟੂ ਦੀਆਂ ਕਿਤਾਬਾਂ 2008 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਵਾ ਪਲੱਸ ਟੂ ਦੀਆਂ ਕਿਤਾਬਾਂ ਵਾ ਉਹਦੇ ਵਿੱਚ ਇੰਨੇ ਵੱਡੇ ਪੱਧਰ 'ਤੇ ਬੰਦਾ ਸਿੰਘ ਬਹਾਦਰ ਬਾਰੇ ਔਰ ਬਾਕੀ ਗੁਰੂਆਂ ਬਾਰੇ ਵੀ ਉਹਦੇ ਵਿੱਚ ਬਹੁਤ ਭੱਦੀ ਸ਼ਬਦਾਵਲੀ ਵਰਤੀ ਗਈ ਆ ਸਿੱਖ ਧਰਮ 'ਤੇ ਵਾਰ ਵਾਰ ਆਰਐਸਐਸ ਹਮਲੇ ਕਰਦੀ ਆਰਐਸਐਸ ਚਾਹੁੰਦੀ ਹੈ ਕਿ ਸਿੱਖ ਧਰਮ ਦੇ ਜਿਹੜਾ ਇਤਿਹਾਸ ਨੂੰ ਖਤਮ ਕਰਕੇ ਅਸੀਂ ਸਿਰਫ ਹਿੰਦੂਤਵ ਦਾ ਏਜੰਡਾ ਲਾਗੂ ਕਰਨਾ ਇਹ ਉਸੇ ਨੀਤੀ ਤਹਿਤ ਚੱਲਦੇ ਆ ਅਗਲਾ ਕੀ ਪ੍ਰੋਗਰਾਮ ਰਹੇਗਾ ਸਰ ਦੇਖੋ ਜੋ ਵੀ ਸਾਰੀਆਂ ਜਥੇਬੰਦੀਆਂ ਦੇ ਪ੍ਰੋਗਰਾਮ ਹੋਣਗੇ ਅਸੀਂ ਉਹਨਾਂ ਦੇ ਨਾਲ ਆ ਕਿਉਂਕਿ ਜਿਹੜੀਆਂ ਇਹ ਜਿਵੇਂ ਦੇਸ਼ ਭਗਤ ਯਾਦਗਾਰੀ ਜਥੇਬੰਦੀ ਜਿਹੜੀ ਆ ਕਾਫੀ ਟਾਈਮ ਤੋਂ ਕੰਮ ਕਰ ਰਹੀ ਹੈ ਬਾਕੀ ਵੀ ਜਥੇਬੰਦੀਆਂ ਸਾਰੀਆਂ ਜਿਹੜੀਆਂ ਕੰਮ ਕਰ ਰਹੀਆਂ ਸਾਰੀਆਂ ਮਿਲ ਕੇ ਜੋ ਵੀ ਇਹਨਾਂ ਦਾ ਪ੍ਰੋਗਰਾਮ ਹੋਊਗਾ ਉਹਦੇ ਨਾਲ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ ਔਰ ਜਿਹੜਾ ਵਾ ਇਹਦੀ ਦਿੱਖ ਨੂੰ ਖਤਮ ਨਹੀਂ ਹੋਣ ਦੇਵਾਂਗੇ ਖਰਾਬ ਨਹੀਂ ਹੋਣ ਦੇਵਾਂਗੇ ਜੋ ਪਹਿਲਾਂ ਸੀਗੀ ਜੋ ਦੀ ਤਿਉਂ ਰੱਖਣ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਅੱਜ ਰੋਸ ਜ਼ਾਹਰ ਕਰਨ ਦੇ ਲਈ ਪਹੁੰਚੇ ਹੋਏ ਹੋ ਤੁਹਾਡੇ ਮਨ ਦੇ ਵਿੱਚ ਕੀ ਰੋਸ ਅੱਜ ਰਿਜੂ ਰੋਸ ਬਹੁਤ ਜ਼ਿਆਦਾ ਕਿਉਂਕਿ ਜਿਹੜੀ ਜਗ੍ਹਾ ਨੂੰ ਦੇਖ ਕੇ ਸਾਮਰਾਜ ਦੇ ਖਿਲਾਫ ਸਾਡੀ ਆਉਣ ਵਾਲੀ ਪੀੜ੍ਹੀ ਦਾ ਖੂਨ ਖੋਲਣਾ ਉਸ ਖੂਨ ਨੂੰ ਖੋਲਣ ਤੋਂ ਇਹ ਰੋਕ ਰਹੇ ਆ ਉਸ ਖੂਨ ਨੂੰ ਠੰਡਾ ਕਰ ਰਹੇ ਆ ਕਿਉਂਕਿ ਜਿਹੜੀ ਬੀਜੇਪੀ ਦੀ ਸਰਕਾਰ ਆ ਦਿੱਕਤ ਇਹ ਆ ਕਿ ਇਸ ਸਮਾਰਕ ਦਾ ਚੇਅਰਮੈਨ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਹੁਣ ਇਸ ਵੇਲੇ ਬੀਜੇਪੀ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਉਹ ਸੰਸਦ ਦਾ ਚੇਅਰਮੈਨ ਆ ਆਰਐਸਐਸ ਜਿਹਦਾ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਨੈਗੇਟਿਵ ਰੋਲ ਆ ਅੰਗਰੇਜ਼ਾਂ ਦੀ ਮਦਦ ਕਰਨ ਦਾ ਰੋਲ ਆ ਅੱਜ ਉਸ ਇਸ ਸਮਾਰਕ ਦੀ ਉਹ ਦਿੱਖ ਨੂੰ ਬਦਲਣਾ ਚਾਹੁੰਦੇ ਆ ਤੁਸੀਂ ਦੇਖੋ ਸ਼ਹੀਦ ਊਧਮ ਸਿੰਘ ਦਾ ਬੁੱਤਵਾਰ ਲੱਗਾ ਲੇਕਿਨ ਥੱਲੇ ਸ਼ਹੀਦ ਤੱਕ ਨਹੀਂ ਲਿਖਿਆ ਗਿਆ ਮਿੱਟੀ ਨੂੰ ਇੱਦਾਂ ਦੇਖ ਰਿਹਾ ਉਹ ਜਿਸ ਤਰ੍ਹਾਂ ਪਤਾ ਨਹੀਂ ਮਤਲਬ ਛੱਕੀ ਆ ਇਹ ਮਿੱਟੀ ਦਾ ਰੋਜ਼ ਹੋਣੀ ਚਾਹੀਦੀ ਹੈ ਗੁੱਸਾ ਹੋਣਾ ਚਾਹੀਦਾ ਅੰਦਰ ਭਗਤ ਸਿੰਘ ਦਾ ਵੀ ਹੋਣਾ ਚਾਹੀਦਾ ਬੁੱਤ ਜੇ ਇੰਨਾ 200 ਕਰੋੜ ਰੁਪਈਆ ਮਨਜ਼ੂਰ ਆ ਤਾਂ ਜਿਹਦੇ ਵਿੱਚ ਉਹ ਸ਼ੀਸ਼ੀ ਦੇ ਵਿੱਚ ਮਿੱਟੀ ਪਾ ਰਿਹਾ ਫਿਰ ਅੰਦਰ ਲੋਕ ਜਾ ਰਹੇ ਸੀਗੇ ਰੋਸ ਪ੍ਰਗਟ ਕਰਨ ਲਈ ਕਿਉਂਕਿ ਡਾਕਟਰ ਸਤਪਾਲ ਅਤੇ ਸੈਫੁਦੀਨ ਕਿਚਲੂ
जिहड़े अमृतसर दे वड्डे लीडर सी दोवें उदों आजादी अंदोलन दे उन्हां दी गिरफ्तारी दा रोस प्रगट कर लोग जा रहे सी। इन्हां ने गेट ते ऐ बणाता जिद्दां लोकी मेला वेखण चले हुंदे आ, फिर जिथों खड़ के पिलर दे कोलों जनरल रडवायर ने गोलियां चलाउण दा आर्डर दित्ता और उत्थे खिला के लोग मर रहे आ, लोगों का खून डुर रहा और वह दंदियां कट रहा, वह खिड़खिड़ हस रहा, वह स्मारक ही बदलता, वह पिलर ही चुक दिता, फिर थले मोटा जहा लिखता छोटा जहा, वो लोग पैर ना लंघ जाते भी इतों गोली चली सी। अमर ज्योति जिन्हों देख के बल की लाट देख के साडे बच्चों के सीने च लाट उगनी सी, लाट जमनी सी कि हिस्ट्री पढ़ी अंदोलन है कि किदे साका वापरिया, वो एक नुक्कर दे विच ला दित्ती गई। एक भीड़ी गली सी जिहड़ा असीं हुण तक कहिंदे आ कि भीड़ी गली चों लोग लंघ नहीं सकदे सी, पिछले पासे नवां निकास का प्रबंध कर दिता गया, खूह दी बणतर बदलती, जिथे लोगों नूं गोलियां लगियां उत्थे आडां बणातियां ते थले निशान आया, गोली लम्मे पै के मारी, गोलियां तो एक साइड तो चलियां, लोग ने हत्थे विछ गए बेचारे, पर यह ऐ शो कर रहे हैं भी जिवें गोलियां विचों मतलब आड़ दे विच वड़ के मारियां होण। इन्हां ने समुची देख नूं बदलने की कोशिश की गई आ और इनू पिकनिक स्पॉट बनाउणा चाहुंदे आ, जिहड़ा कि सामराज के खिलाफ लाट बलदी होनी चाहिए, एक गुस्सा होना चाहिए आज़ादी की तड़प के लिए और आज़ादी की राखी के लिए लोगों के तड़प होनी चाहिए आ। इनू फाशीवादी जिहड़ी सरकार आ बीजेपी की RSS अपनी सोच के मुताबिक जिहड़ी उदों अंग्रेज नाल खड़ी सी अज उसे तरह इनू बलना चाहती है। लगता कि पिकनिक स्पॉट बना के इतों पैसे कराना चाहती क्योंकि मशीनां भी लग गई ने, टिकट भी लग रही है, टिकटां लातियां जी बाहर, वो जिहड़ियां टिकटां ने ये तो चलन नहीं देना किसी ने। श्वेत मलिक का अज का बयान है कि टिकटां नहीं लगनगियां, पर टिकटां कहदे किहड़े पिओ नूं इत्थों लंघाउणा जी, फिर वो कहदे लई लाती हैं। एक पासे लक्ष्मीकांता चावला लगी आ जिहड़ी कहिंदी कि इहदी दिख बदलती आ, दूजे पासे अपने BJP दे बंदे कही जांदे आ कि नहीं बदली, जिहड़ी कि बिल्कुल गलत है, लोगों नूं मंजूर ही नहीं, इहदे ते अंदोलन होएगा, बड़ा वड्डा अंदोलन होएगा। जेकर सरकार तुहाडी गल नहीं मनदी फिर अगली रणनीति की होएगी? देखो एक सांझा मसला, जथेबंदियों की सांझी राय बननी आ, एक पार्टी का नहीं, एक जथेबंदी का नहीं, और ये पक्का यकीन आ कि ये ना टिकटा लगनी दित्तियां जाणगियां ते ना ही इहदी मतलब दिख बदल दित्ती जाएगी, इहदे उत्ते अंदोलन होएगा, तकड़ा अंदोलन होएगा। संयुक्त किसान मोर्चा जथेबंदियों के आगू जतिंदर सिंह छिन्ना, छिन्ना साहब किवें देखते हो केंद्र सरकार की इस जो उन्होंने कारगुजारी की है? देखो भाजपा कोलों जो कुछ किया गया यो यदी ही आस रखनी चाहिए आ, क्योंकि भाजपा RSS एक ऐसी विचारधारा है जिन्हें देश की आजादी का विच कोई हिस्सा नहीं लिया, सगों लोगों नू ये कहा भी ताडे दुश्मन होर ने, अंग्रेज साडे दुश्मन ही नहीं है, मुसलमान दुश्मन ने, कम्यूनिस्ट दुश्मन ने, तुसीं अपनी ऊर्जा सामभ के रखो, इन्हां विरुद्ध लड़न लई उहदी जिहड़ी वरतों की जाए, और उन्हां दा जिहड़ा दर्श है वीर सावरकर वो माफ़ी मंग के काले पानी तो जिहड़ा वो वापस आया, और उस तो बाद किसी भी एजीटेशन च किसी भी देश की आजादी के मसले च उन्होंने हिस्सा नहीं लिया। सो इस करके भाजपा सामराज नाल जोटी पा के उस समय भी चल रही थी RSS उन्हां दी विचारधारा, और अज सामराज नूं देश च सीधे आम लैके आ रहा है, अज देश का सारा भविख जिहड़ा सामराज के हत्थां दे विच दे देण दा, कारपोरेट के हत्थां च दे देण दा वो फैसला कर रहे हैं, और जिन्हां लोगों ने देश की आजादी च हिस्सा ही नहीं लिया उन्होंने जिहड़ियां भी इस तरह दियां देश के लोगों को प्रेरणा देने वाली धरोहरां ने वो उन्होंने चुभदियां ने, वो उन्होंने खत्म करना चाहते आ, तां कि जिहड़ा वो दोबारा देश नूं गुलाम कर रहा जल्लियांवाले बाग तो लोगों नूं उहदे विरुद्ध लड़न की प्रेरणा मिलती है, वो इस करके इहनूं खत्म करना चाहते आ। दूसरा जल्लियांवाले बाग के अंदर सिर्फ देश के देश विरोधी ताकतों नाल लड़न की प्रेरणा नहीं मिलती, जल्लियांवाले बाग के अंदर हिंदू सिख मुसलम सब का कट्ठा खून जिहड़ा विया है, जल्लियांवाले बाग तो पहलां वालियां घटनावां वेखीए, रामनौमी वाला दिन वेखीए जिहदे तो सब तो ज़्यादा जिहड़े अंग्रेज तलमलाए पे, जिहड़ा रामनौमी का जलूस निकल रहा सी मुसलमान भरावां ने उहदे लई छबीलां लाईआं होईआं सी, इन्ना एक उस समय के अंदर लोगों के अंदर देश की आजादी के मद्देनज़र इन्नी एक मुठता आई हुई सी, सो उहदे करके अज जिहड़ी ਇਹ ਜੱਲਿਆਂਵਾਲਾ ਬਾਗ ਜਿਹੜਾ ਉਹ ਸਾਡੀ ਦੇਸ਼ ਦੀ ਰਾਸ਼ਟਰੀ ਏਕਤਾ ਦਾ ਜਿਹੜਾ ਉਹ ਪ੍ਰਤੀਕ ਆ, ਸਾਰੇ ਧਰਮਾਂ ਦੀ ਏਕਤਾ ਦਾ ਪ੍ਰਤੀਕ ਆ, ਲੋਕਾਂ ਦਾ ਦੇਸ਼ ਦੇ ਅੰਦਰ ਦੇਸ਼ ਵਿਰੋਧੀ ਤਾਕਤਾਂ ਨਾਲ ਇਕੱਠੇ ਹੋ ਕੇ ਲੜਨ ਦਾ ਪ੍ਰਤੀਕ ਆ। ਭਾਜਪਾ ਅੱਜ ਦੇਸ਼ ਦੇ ਅੰਦਰ ਵੰਡ ਪਾਉ ਰਾਜਨੀਤੀ ਜਿਹੜੀ ਕਰ ਰਹੀ ਆ, ਜੱਲਿਆਂਵਾਲਾ ਬਾਗ ਦਾ ਡੁੱਲਿਆ ਹੋਇਆ ਸਾਰਿਆਂ ਦਾ ਖੂਨ ਜਿਹੜਾ
ਉਹਦੇ ਵਾਸਤੇ ਸਭ ਤੋਂ ਵੱਡੀ ਚੁਣੌਤੀ ਪੈਦਾ ਕਰਦਾ ਉਹਦੀ ਵਿਚਾਰਧਾਰਾ ਲਈ ਤਾਂ ਲੋਕਾਂ ਨੂੰ ਇਹ ਪ੍ਰੇਰਣਾ ਦਿੰਦਾ ਵੀ ਸਾਰੇ ਇਕੱਠੇ ਹੋ ਕੇ ਜਿਹੜਾ ਉਹ ਲੜੋ। ਇਸ ਕਰਕੇ ਬੀਜੇਪੀ RSS ਦੇ ਇਸ਼ਾਰਿਆਂ ਦੇ ਉੱਤੇ ਜਲ੍ਹਿਆਂਵਾਲੇ ਬਾਗ ਦਾ ਸਮੁੱਚਾ ਜਿਹੜਾ ਇਹਦੀ ਦਿੱਖ ਸੀਗੀ ਜੋ ਇਹਦੀ ਪ੍ਰੇਰਣਾ ਪ੍ਰਜਵਲਿਤ ਹੁੰਦੀ ਸੀ ਇੱਥੋਂ ਉਹਨੂੰ ਸਾਰੇ ਨੂੰ ਉਹਨਾਂ ਨੇ ਖਤਮ ਕੀਤਾ। ਉਹ ਸਾਹਮਣੇ ਸ਼ਹੀਦਾਂ ਦਾ ਬੁੱਤ ਲੱਗਾ, ਸ਼ਹੀਦ ਊਧਮ ਸਿੰਘ ਦਾ, ਪੂਰੇ ਸੰਸਾਰ ਅੰਦਰ ਊਧਮ ਸਿੰਘ ਦੇ ਬੁੱਤ ਲੱਗਿਆ। ਕਿਤੇ ਊਧਮ ਸਿੰਘ ਦਾ ਹੱਥ ਇੱਦਾਂ ਕਰਕੇ ਦਿਖਾਇਆ ਜਿਸ ਤਰ੍ਹਾਂ ਕੁਝ ਮੰਗਣ ਡਿਆ ਹੁੰਦਾ, ਉਹਦੀ ਪੱਗ ਦਾ ਸਟਾਈਲ, ਉਹਦੇ ਚਿਹਰੇ ਦਾ ਸਟਾਈਲ, ਚਿਹਰਾ ਇਸ ਤਰ੍ਹਾਂ ਜਿਸ ਤਰ੍ਹਾਂ 80 ਸਾਲ ਦਾ ਬੁੱਢਾ ਹੁੰਦਾ ਉਹ, ਔਰ ਉਹਦੀ ਪੱਗ ਨਹੀਂ ਟੋਪੀ ਜਾਪਦੀ ਹੈ। ਸੋ ਇਹ ਸਾਰਾ ਕੁਝ ਉਹ ਜਿਹੜਾ ਹੱਥ ਦੇ ਵਿੱਚ ਪਿਸਤੌਲ, ਚਿਹਰੇ 'ਤੇ ਦ੍ਰਿੜਤਾ, ਅੱਖਾਂ 'ਚੋਂ ਮਗਦੇ ਹੋਏ ਉਹਦੇ ਜਿਹੜੇ ਅੰਗਿਆਲ ਡਿੱਗਦੇ ਸੀ ਗੁੱਸੇ ਦੇ, ਉਹ ਸਾਰਾ ਕੁਝ ਲੋਪ ਕਰ ਦਿੱਤਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸ਼ਹੀਦ ਊਧਮ ਸਿੰਘ ਦੇ ਉਸ ਜਜ਼ਬੇ ਦੇ ਉੱਤੋਂ ਕੋਈ ਪ੍ਰੇਰਣਾ ਜਿਹੜੀ ਆ ਉਹ ਨਾ ਲੈ ਸਕਣ। ਸੋ ਇਸ ਕਰਕੇ ਦੇਸ਼ ਦੇ ਅੰਦਰ ਇਸ ਵੇਲੇ ਬਹੁਤ ਸਾਰੀਆਂ ਚੁਣੌਤੀਆਂ ਨੇ। ਦੇਸ਼ ਦੇ ਅੰਦਰ ਸਭ ਤੋਂ ਵੱਡੀ ਚੁਣੌਤੀ ਇਹ ਆ ਵੀ BJP ਹਿੰਦੂ ਰਾਸ਼ਟਰ ਦੇ ਨਾਂ 'ਤੇ ਆਮ ਲੋਕਾਂ ਨੂੰ ਧਰਮ ਦੇ ਨਾਂ ਦੇ ਉੱਤੇ ਗੁੰਮਰਾਹ ਕਰਕੇ ਅੱਜ ਸਾਰਾ ਦੇਸ਼ ਜਿਹੜਾ ਅੰਬਾਨੀਆਂ ਅਡਾਨੀਆਂ ਅਤੇ ਵਿਦੇਸ਼ੀ ਕੰਪਨੀਆਂ ਨੂੰ ਜਿਹੜਾ ਦੇਣ ਦਾ ਉਹਨਾਂ ਦਾ ਫੈਸਲਾ ਕਰ ਲਿਆ। ਦੇਸ਼ ਦਾ ਜਲ, ਜੰਗਲ, ਜ਼ਮੀਨ ਉਹ ਸਾਰਾ ਕੁਝ ਉਹਨਾਂ ਦੇ ਹਵਾਲੇ ਕਰਨ ਦਾ ਫੈਸਲਾ ਕਰ ਲਿਆ। ਕਾਲੇ 3 ਖੇਤੀਬਾੜੀ ਦੇ ਕਾਨੂੰਨ ਬਣਾ ਕੇ ਜਿਸ ਤਰ੍ਹਾਂ ਖੇਤੀਬਾੜੀ 'ਚੋਂ ਸਾਰੇ ਦੇਸ਼ ਦੀ 55 ਕਰੋੜ ਜਨਤਾ ਨੂੰ ਬਾਹਰ ਕੱਢਿਆ ਜਾਣ ਦਾ ਰਾਹ ਪੱਧਰਾ ਕਰ ਲਿਆ ਉਹਨਾਂ ਨੇ। ਸੋ ਇਸ ਕਰਕੇ ਇਹ ਅੱਜ ਉਹਦੇ ਵਿਰੁੱਧ ਇੱਕ ਜਦੋਂ ਵੱਡਾ ਅੰਦੋਲਨ ਦੇਸ਼ ਦੇ ਅੰਦਰ ਲੋਕਾਂ ਨੇ ਸ਼ੁਰੂ ਕੀਤਾ ਤਾਂ ਜਲ੍ਹਿਆਂਵਾਲੇ ਬਾਗ ਵਰਗੇ ਸਾਕੇ ਜਿਹੜੇ ਆ ਜੋ ਇੱਥੇ ਲੋਕਾਂ ਨੇ ਬਹਾਦਰੀ ਵਿਖਾਈ ਆ ਉਹ ਲੋਕਾਂ ਨੂੰ ਇਸ ਅੰਦੋਲਨ ਦੇ ਵਿੱਚ ਤਗੜੇ ਹੋ ਕੇ ਸ਼ਾਮਿਲ ਹੋਣ ਦੀ ਪ੍ਰੇਰਣਾ ਦਿੰਦੇ ਆ। ਸੋ ਇਸ ਕਰਕੇ ਉਹਨਾਂ ਆਪਣੇ ਏਜੰਡੇ ਅਨੁਸਾਰ ਇਹ ਸਾਰਾ ਕੁਝ ਕੀਤਾ ਕਿਉਂਕਿ ਉਹ ਦੇਸ਼ ਦੇ ਅੰਦਰ ਇੱਕ ਫਾਸ਼ੀਵਾਦੀ ਵਿਚਾਰਧਾਰਾ ਲੈ ਕੇ ਆ ਰਹੇ ਨੇ ਔਰ ਦੇਸ਼ ਨੂੰ ਜਿਹੜਾ ਉਹ ਕਾਰਪੋਰੇਟਾਂ ਦੇ ਹਵਾਲੇ ਕਰ ਰਹੇ ਨੇ। ਉਹ ਸਾਰਾ ਕੁਝ ਵਾਪਰ ਜਾਵੇ ਔਰ ਦੇਸ਼ ਦੇ ਲੋਕ ਉਹਦੇ ਵਿਰੁੱਧ ਉੱਠ ਨਾ ਖੜ੍ਹੇ ਹੋਣ। ਇਹਦੇ ਲਈ ਉਹ ਹਰ ਥਾਂ ਦੇ ਉੱਤੇ ਜਿਹੜਾ ਉਹ ਜੰਗੇ ਜਾਤੀ ਨਾਲ ਜੁੜਿਆ ਹੋਇਆ ਜਿੰਨਾ ਜਿਹੜਾ ਵੀ ਕੋਈ ਪ੍ਰਤੀਕ ਆ, ਪ੍ਰੇਰਣਾ ਦਾ ਸਰੋਤ ਆ, ਉਹਨੂੰ ਜਿਹੜਾ ਉਹ ਖਤਮ ਕਰ ਰਿਹਾ। ਧੰਨਵਾਦ ਜੀ। ਕੁੱਲ ਜਥੇਬੰਦੀਆਂ ਦੀ ਅਗਵਾਈ ਕਰ ਰਹੇ ਇਸ ਵੇਲੇ ਫੋਕਲੋਰ ਰਿਸਰਚ ਅਕਾਡਮੀ ਦੇ ਪ੍ਰਧਾਨ ਰਮੇਸ਼ ਜਾਦੂ ਜੀ। ਜਾਦੂ ਸਾਹਿਬ, ਅੱਜ ਪ੍ਰੋਗਰਾਮ ਲਿਖਿਆ ਗਿਆ ਹੈ, ਤੁਹਾਨੂੰ ਕੀ ਖਾਮੀ ਲੱਗਦੀ ਹੈ? ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਬਹੁਤ ਸੋਹਣਾ ਬਣਾ ਦਿੱਤਾ, ਲੋਕਾਂ ਨੂੰ ਬਹੁਤ ਨਜ਼ਾਰਾ ਆ ਰਿਹਾ, ਲੋਕ ਸੈਲਫੀਆਂ ਲੈ ਰਹੇ ਨੇ ਇੱਥੇ ਆ ਕੇ। ਦੇਖੋ, ਸੁਵੇਦ ਮਲਿਕ ਨੇ ਤਾਂ ਕਹਿਣਾ ਹੀ ਕਹਿਣਾ, ਜਿਹਨਾਂ ਜਿੱਥੇ 20 ਕਰੋੜ ਰੁਪਏ ਕਹਿ ਕੇ 10 ਲੱਖ ਰੁਪਏ ਲਾਤਾ ਸਾਰਾ, ਤਾਂ ਉਹਨੇ ਉਹ ਹੜਪ ਕਰ ਗਏ। ਜਿਹੜੇ ਹੜਪ ਕਰ ਗਏ ਉਹਨਾਂ ਤੋਂ ਪਤਾ ਕੀ ਕੁਛ ਲੱਗਾ? ਇਹ ਤਾਂ ਉਹਨਾਂ ਦੀ ਪਾਰਟੀ ਦੇ ਮੈਂਬਰ ਨੇ, ਜਿਹੜੀ ਇੱਥੇ ਮੰਤਰੀ ਵੀ ਰਹੀ ਉਹਨੇ ਵੀ ਕਹਿਤਾ ਸਭ ਕੁਝ ਗਲਤ ਹੋਇਆ, ਜਿਹੜਾ ਬੁੱਤ ਬਣਾਇਆ ਉਹ ਵੀ ਗਲਤ ਆ, ਇੱਥੇ ਟਿਕਟਾਂ ਲਾਤੀਆਂ, ਟਿਕਟਾਂ ਇੱਥੇ ਜਾਇਜ਼ ਹੈਗੀਆਂ ਕਿ ਨਹੀਂ ਜਾਇਜ਼, ਅੰਮ੍ਰਿਤਸਰ ਦੇ ਲੋਕ ਦੱਸਣ ਕਹਿੰਦਾ ਕਿ ਜਾਇਜ਼ ਹੈਗਾ ਕਿ ਨਹੀਂ, ਲੋਕ ਸ਼ਹੀਦਾਂ ਦੀ ਥਾਂ ਵੇਖਣ ਆਉਂਦੇ ਨੇ, ਨਾ ਕਿ ਇੱਥੇ ਟਿਕਟਾਂ ਦੇਣ ਆਉਂਦੇ ਨੇ। ਤੁਸੀਂ ਇੱਥੇ ਤਾਂ ਵਪਾਰ ਕਰਨ ਡਏ ਹੋ, ਜਿਹੜੀ ਗਲੀ ਬਣਾਈ ਆ ਗਲੀ ਦੇ ਵਿੱਚ ਵੀ ਕੋਈ ਸਿੱਖਾਂ ਦਾ ਕੋਈ ਪੂਰਾ ਨਾਂ ਨਹੀਂ ਆ, ਮੁਸਲਮਾਨਾਂ ਦਾ ਕੋਈ ਫੋਟੋ ਇੰਨੀ ਹੈ ਨਹੀਂ ਜਿੰਨੀ ਜਦੋਂ ਕਿ ਲੜਾਈ ਜਿਹੜੀ ਲੜੀ ਗਈ ਸੀ 10 ਅਪ੍ਰੈਲ ਨੂੰ ਜਿਹੜਾ ਰਾਮਨੌਮੀ ਦੇ ਵਿੱਚ, ਉਦੋਂ ਇਹਦੀ ਅਗਵਾਈ ਜਿਹੜੀ ਆ ਅਬਦੁਲ ਬਸੀਰ ਨੇ ਕੀਤੀ ਸੀ, ਉਹ ਲੋਕਾਂ ਦਾ ਕਿਤੇ ਨਾਂ ਨਹੀਂ ਹੈ ਤੇਰਾ, ਇਹਨਾਂ ਨੇ ਸਾਰਾ ਮਿਟਾ ਕੇ ਰੱਖਤਾ। ਜਿੱਥੋਂ ਗੋਲੀ ਚੱਲੀ ਸੀ, ਜਿੱਥੇ ਇੱਕ ਸਟੈਚੂ ਬਣਾਇਆ ਸੀ ਉਹ ਵੀ ਇਹਨਾਂ ਨੇ ਮਿਟਾ ਕੇ ਰੱਖਤਾ, ਉੱਥੇ ਥੱਲੇ ਲਿਖਤਾ ਇੱਥੋਂ ਗੋਲੀ ਚਲਾਈ ਹੈ। ਇਹ ਕਿਸੇ ਬੱਚੇ ਨੂੰ ਨਹੀਂ ਪਤਾ ਲੱਗਿਆ ਕਿੱਥੋਂ ਗੋਲੀ ਚੱਲੀ ਸੀ। ਜਿਹੜਾ ਖੂਹ ਆ ਜਿੱਥੇ ਲੋਕ ਜਾ ਕੇ ਡਿੱਗੇ ਸੀ, 120 ਲੋਕ ਉੱਥੇ ਮਰੇ ਸੀ, ਉਹ ਵੀ ਥਾਂ 'ਤੇ ਉਹਨਾਂ ਨੇ ਕੋਈ ਦੱਸਿਆ ਨਹੀਂ ਹੈਗਾ, ਉੱਥੇ ਵੀ ਥੱਲੇ ਲਿਖਤਾ। ਜਿਹੜੇ ਨਿਸ਼ਾਨ ਸੀ ਸਾਹਮਣੇ ਉਹ ਵੀ ਨਿਸ਼ਾਨ ਵੀ ਮਿਟਾ ਦਿੱਤੇ ਨੇ, ਜਿਹੜੇ ਸਾਹਮਣੇ ਸੀ ਸਭ ਨੇ ਗੋਲੀਆਂ ਦਿਖਾਈਆਂ ਗਈਆਂ, ਉੱਥੇ ਗੋਲੀ ਕੋਈ ਨਹੀਂ ਦਿਖਾਈ ਗਈ। ਦੂਜੇ ਪਾਸੇ ਜਿੱਥੇ ਗੋਲੀਆਂ ਦੇ ਨਿਸ਼ਾਨ ਨੇ ਉਹ ਥੱਲੇ ਨੇ, ਉਹਦਾ ਥਾਂ ਉੱਤੇ ਕਰਤਾ। ਜਿਹੜਾ ਬੱਚਾ ਆਏਗਾ ਉਹ ਦੇਖੇਗਾ, ਕਹੇਗਾ ਗੋਲੀ ਕਿੱਦਾਂ ਜਲਦੀ ਉੱਤੇ ਜਲ ਕੇ ਥੱਲੇ ਆ ਜਾਂਦੀ ਆ। ਇਹ ਸਾਰਾ ਕੁਝ ਜਿਹੜਾ ਨਿਸ਼ਾਨੀ ਜਿਹੜੀ ਉਰਦ ਪੁਰਦ ਕਰਤੀ ਆ। ਇੱਕ ਰਾਹ ਜਿਹੜਾ ਆ, ਜਿਹੜੇ ਰਾਤ ਲੋਕ ਗਏ ਸੀ ਉਹ ਰਾਤ ਲੋਕ ਆਉਂਦੇ ਸੀ, ਇਹ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਰਾਹ ਹੈ ਹੀ ਨਹੀਂ ਸੀ ਕੋਈ, ਆਪਾਂ ਰਾਹ 2-3 ਖੋਲ੍ਹਤੇ ਕਿ ਇੱਧਰੋਂ ਜਾਣ ਤਾਂ ਉੱਧਰੋਂ ਆ ਜਾਣੇ, ਇਹ ਵਪਾਰ ਕਰ ਰਹੇ ਨੇ, ਇਹ ਵਪਾਰ ਨਹੀਂ ਹੋਣਾ ਚਾਹੀਦਾ। ਕੀ ਮਨਸ਼ਾ ਲੱਗਦੀ ਤੁਹਾਨੂੰ ਸਰਕਾਰ ਦੀ, ਕੀ ਕਾਰਨ ਕੀ ਨੇ? ਦੇਖੋ, ਮਨਸ਼ਾ ਇਹ, ਮਨਸ਼ਾ ਮੈਂ ਤੁਹਾਨੂੰ ਪਹਿਲਾਂ ਦੱਸਦੇ, ਲੋਕ ਇੱਥੇ ਪੈਸਾ ਖਾ ਗਏ ਨੇ, 10 ਕਰੋੜ ਰੁਪਈਆ ਖਾ ਗਏ ਨੇ, ਉਹਨਾਂ ਦੀ ਮਨਸ਼ਾ ਹੈ ਕਿ ਨਾ ਬਣੇ ਨਾ ਹੀ ਕੋਈ ਲੋਕ ਬੋਲਣ, ਲੇਕਿਨ ਲੋਕ ਬੋਲਣਗੇ, ਇਹ ਅੰਮ੍ਰਿਤਸਰ ਦੇ ਲੋਕ ਬੋਲਣਗੇ। ਉਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਪੈਸਾ ਖਾਧਾ ਜਾ ਰਿਹਾ ਹੈ ਜਾਂ ਤੁਸੀਂ ਕਹਿ ਰਹੇ ਹੋ ਖਾ ਰਹੇ ਨੇ ਲੋਕ, ਤਾਂ ਇੱਕ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਇੱਥੇ ਟਿਕਟਾਂ ਦਾ, ਤੁਹਾਨੂੰ ਲੱਗਦਾ ਕਿ ਸ਼ਹੀਦਾਂ ਦਾ ਮੁੱਲ ਵੱਟਿਆ ਜਾ ਰਿਹਾ? ਬਿਲਕੁਲ ਵੱਟਿਆ ਜਾ ਰਿਹਾ, ਇਹ ਵੱਟਿਆ ਜਾ ਰਿਹਾ ਜਦੋਂ ਇਹਨਾਂ ਨੇ ਕਿਸੇ ਨੂੰ ਕਿਰਾਏ 'ਤੇ ਦੇ ਦਿੱਤਾ। ਮੈਨੂੰ ਤਾਂ ਲੱਗਦਾ ਇਹਨੂੰ ਕਿਰਾਏ 'ਤੇ ਦੇ ਦਿੱਤਾ ਆ, ਇਹ ਪ੍ਰਾਈਵੇਟ ਜਥਾ ਹਿੰਦੁਸਤਾਨ 'ਚ ਸਭ ਕੁਝ ਵੇਚਤਾ ਨਾ, ਮੋਦੀ ਸਰਕਾਰ ਨੇ ਇਹਨੂੰ ਵੀ ਵੇਚਤਾ, ਜੇ ਲਾਲ ਕਿਲ੍ਹਾ ਇਹਨਾਂ ਨੇ ਵੇਚਤਾ ਤਾਂ ਉੱਥੇ ਟਿਕਟਾਂ ਲੱਗੀਆਂ ਨੇ, ਅਤੇ ਇਹ ਵੀ ਵੇਚਤਾ ਆ, ਇਹ ਵੀ ਤੁਹਾਡੇ ਸਾਹਮਣੇ ਆ ਜਾਓ ਕਿ ਇਹਨੂੰ ਵੇਚਿਆ, ਇੱਥੇ ਵੀ ਟਿਕਟਾਂ ਲਾਤੀਆਂ ਉਹਨਾਂ ਨੇ, ਇਹ ਸਭ ਕੁਝ ਵੇਚਤਾ ਇਹਨਾਂ ਨੇ। ਸਰਕਾਰਾਂ ਕੋਲ ਇੰਨੇ ਪੈਸੇ, ਇੰਨੇ ਸੋਰਸ ਨਹੀਂ ਹੈ ਕਿ ਆਪਣੇ ਸ਼ਹੀਦਾਂ ਦੀਆਂ ਯਾਦਗਾਰਾਂ ਨੂੰ ਖੁਦ ਸੰਭਾਲ ਸਕਣ।
ਸਾਡਾ ਕੋਲ ਬਹੁਤ ਪੈਸੇ ਨੇ, ਇਹ ਬੇਫਜ਼ੂਲ ਪੈਸਾ ਖਰਚਣ ਡਏ ਨੇ। ਉਧਰੋਂ ਸਾਡਾ ਮੋਦੀ ਜਿਹੜਾ ਉਹ ਜਹਾਜ਼ ਲੈ ਕੇ ਬੈਠਾ ਆਪਣੇ ਸਪੈਸ਼ਲ ਉੱਡਣ ਲਈ, ਉੱਥੇ ਰਿਹਾਇਸ਼ ਲਈ ਸਾਰੇ ਉਹਨੇ ਪ੍ਰਬੰਧ ਕੀਤੇ ਨੇ। ਗੁਜਰਾਤ ਦਾ ਜਿਹੜਾ ਮੁੱਖ ਮੰਤਰੀ ਉਹਨੇ ਵੱਖਰਾ ਜਹਾਜ਼ ਲੈ ਲਿਆ ਸੀ, ਚਾਹੇ ਉਹ ਬਦਕਿਸਮਤੀ ਨਾਲ ਚਲੇ ਗਿਆ, ਲੇਕਿਨ ਇਹ ਲੋਕਾਂ ਨੇ ਐਸ ਪਰੱਠੀ ਬਣਾਈ ਆ, ਉੱਥੇ ਪੈਸਾ ਖਰਚਣ ਦੇ, ਇੱਥੇ ਲੋਕਾਂ ਲਈ ਪੈਸਾ ਨਹੀਂ ਦੇ। ਅੱਜ ਕੀ ਪ੍ਰੋਗਰਾਮ ਲਿਖਿਆ ਜਾਵੇ, ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ? ਦੇਖੋ, ਅਗਲੀ ਰਣਨੀਤੀ ਸਾਡੀ ਹੈ ਕਿ ਸ਼ਹੀਦਾਂ ਦੀ ਜਿਹੜੀ ਥਾਂ ਉੱਦਾਂ ਬਣਾਈ ਜਾਏ। ਅਸੀਂ ਇਹਦੇ ਨਾਲ ਨਾਲ ਇੱਕ ਗੱਲ ਹੋਰ ਜੋੜਦੇ ਹਾਂ, 1947 'ਚ ਜਿਹੜੇ ਲੋਕ ਮਾਰੇ ਗਏ ਸੀ ਉੱਥੇ ਯਾਦਗਾਰ ਬਣਾਈ ਆ, ਉਹਨਾਂ ਦੇ ਯਾਦਗਾਰ ਤਾਂ ਬਣਾਤੀ ਆ ਤੋੜ ਕੇ, ਲੇਕਿਨ ਉੱਥੇ ਜਿਹੜੀ ਸੰਸਥਾਵਾਂ ਨੇ ਕੰਮ ਕੀਤਾ ਉਹਨਾਂ ਦਾ ਨਾਂ ਮਿਟਾ ਦਿੱਤਾ ਆ। ਜਿਹਨੇ ਅਸੀਂ ਕਹੇ ਸੀ ਕਿ ਆਹ ਕੁਛ ਹੈ, 10 ਲੱਖ ਪੰਜਾਬੀ ਮਾਰੇ ਗਏ ਸੀ, ਜਿਹੜੀ ਲਾਈਨ ਲਿਖੀ ਸੀ ਉਹ ਵੀ ਢਾਤੀ, ਉਹ ਪਤਾ ਨਹੀਂ ਲੱਗ ਰਿਹਾ ਕੀ ਚੀਜ਼ ਬਣੀ ਹੈ। ਇਸ ਤਰ੍ਹਾਂ ਇੱਥੇ ਥੋੜ੍ਹੇ ਦਿਨਾਂ ਤੱਕ ਇਹ ਵੀ ਪਤਾ ਨਹੀਂ ਲੱਗੇਗਾ ਕਿ ਕਾਹਦੀ ਚੀਜ਼ ਹੈ। ਬਹੁਤ ਬਹੁਤ ਸੋ ਇਹ ਸਨ ਰਮੇਸ਼ ਯਾਦਵ ਜਿਹੜੇ ਅੱਜ ਜਥੇਬੰਦੀਆਂ ਦੀ ਅਗਵਾਈ ਕਰ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਵਿਰਾਸਤੀ ਮਾਰਗ ਦੇ ਉੱਪਰ ਚਾਰੇ ਪਾਸੇ ਕਿਸਾਨੀ ਝੰਡੇ ਵੀ ਦਿਖਾਈ ਦੇ ਰਹੇ ਨੇ, ਤਾਂ ਵੱਖ ਵੱਖ ਜਥੇਬੰਦੀਆਂ ਦੇ ਆਗੂ ਵੀ ਇੱਥੇ ਅੱਜ ਪਹੁੰਚੇ ਹੋਏ ਨੇ। ਤਿੱਖਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਵੱਲੋਂ ਵੱਡੇ ਦੋਸ਼ ਲਾਏ ਜਾ ਰਹੇ ਨੇ ਕਿ ਕੇਂਦਰ ਸਰਕਾਰ ਵੱਲੋਂ ਆਪਣੇ ਇਤਿਹਾਸ ਨੂੰ ਖਤਮ ਕਰਨ ਦੇ ਲਈ ਲਗਾਤਾਰ ਕੁਝ ਜੀਆਂ ਚਾਲਾਂ ਜਿਹੜੀਆਂ ਨੇ ਉਹ ਚੱਲੀਆਂ ਜਾ ਰਹੀਆਂ ਨੇ, ਤਾਂ ਜਿਸ ਦਾ ਨਤੀਜਾ ਹੈ ਕਿ ਸ਼ਹੀਦੀ ਜੱਲ੍ਹਿਆਂਵਾਲੇ ਬਾਗ ਵਿਖੇ ਜੋ ਸ਼ਹੀਦਾਂ ਦੀ ਯਾਦਗਾਰ ਸੀ ਉਸ ਨੂੰ ਅਲੱਗ ਕੀਤਾ ਜਾ ਰਿਹਾ ਹੈ, ਅਤੇ ਜਿਸ ਤਰੀਕੇ ਦੇ ਉੱਥੇ ਬੁੱਤ ਲਗਾਏ ਗਏ ਨੇ ਖਾਸ ਤੌਰ 'ਤੇ ਗਲੀ ਦੇ ਵਿੱਚ, ਤਾਂ ਉਹਨਾਂ ਨੂੰ ਇੱਕ ਹੱਸਦੇ ਗਾਉਂਦੇ ਨੱਚਦੇ ਜਿਹੜਾ ਦਿਖਾਇਆ ਗਿਆ ਹੈ, ਜਦਕਿ ਇੱਥੇ ਇੱਕ ਰੋਸ ਵਜੋਂ ਲੋਕ ਪਹੁੰਚੇ ਹੋਏ ਸਨ। ਸੋ ਲਗਾਤਾਰ ਰੋਸ ਵੱਧਦਾ ਜਾ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਇਹ ਕਰਵਟ ਲਏਗਾ ਸਮਾਂ ਦੱਸੇਗਾ, ਪਰ ਹੁਣ ਲਗਾਤਾਰ ਜਿਹੜੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਭਾਰੀ ਰੋਸ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਜੱਲ੍ਹਿਆਂਵਾਲੇ ਬਾਗ ਦੇ ਬਾਹਰ ਵਾਰ ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਵੱਖ ਵੱਖ ਬੁਲਾਰੇ ਇੱਥੇ ਪਹੁੰਚੇ ਹੋਏ ਨੇ, ਆਗੂ ਪਹੁੰਚੇ ਹੋਏ ਨੇ ਜਿਨ੍ਹਾਂ ਵੱਲੋਂ ਤਕਰੀਰਾਂ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਵੀ ਅਗਲੀ ਰਣਨੀਤੀ ਸਰਬਸੰਮਤੀ ਦੇ ਨਾਲ ਤੈਅ ਹੋਊਗੀ ਉਸ ਤੋਂ ਬਾਅਦ ਅਗਲੇ ਜਿਹੜੇ ਨੇ ਪ੍ਰੋਗਰਾਮ ਉਹਨਾਂ ਵੱਲੋਂ ਉਲੀਕੇ ਜਾਣਗੇ। ਸੋ ਇਹ ਲਗਾਤਾਰ ਜਿਹੜੇ ਰੋਸ ਮੁਜ਼ਾਹਰੇ ਨੇ, ਰੋਸ ਧਰਨੇ ਨੇ, ਉਹ ਅੱਜ ਜਾਰੀ ਰਹਿਣਗੇ, ਤਾਂ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਬੈਰੀਕੇਡਿੰਗ ਕੀਤੀ ਗਈ ਹੈ, ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਰਿੰਦਰ ਸਿੰਘ ਦੇ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।